नरेशन द लास्ट पार्ट देखियो एक्सक्लामेटरी सेंटेंसिस ये अपटेटिव सेंटेंसिस भी कवर हो जाने ने लास्ट आप इंटेरोगेटिव भी कर चुके हैं अजर्टिव भी कर चुके इदा दिया टाइप्स आप इंपेरेटिव भी कर लेने अच आप एक्सक्लामेटरी देखांगे सेंटेंसिस ये याद रख लो जी वर्ब होगी ना जिदा सैड वगैरह लिखा होगा उन्होंने ये बदल देना एक्सक्लेम्ड विद जॉय लिख सकते एक्सक्लेम्ड विद सोरो लिख सकते एक्सक्लेम्ड विद ग्रीफ लिख सकते विश्ड लिख सकते पेड लिख सकते योजना चीज़ों च पहलों तो देखिए जॉय कदों आऊगा जदों लिखा होगा ना स्पीच दे विच हो इस तरह हुरे इस तरह के वर्ड लिखे होंगे तुहीं केड़ा वर्ड वर्तना जॉय एक्सक्लेम्ड विद जॉय इस तरह हो पा के एक्सक्लामेटरी का साइन होगा हुरे पा के एक्सक्लामेटरी का साइन होगा तो तुम कि वर्ड वर्तना जे जॉय एक तो यह याद रख लियो जेकर लिखिया वा वट ओ योजना चीज़ा कोई हैरान हों पा वा वट वट हों की जिदा कोई हैरान जहा हों पा ओह हैरान हों पा कोई उदो तुम जॉय नहीं वरतना उदो सरप्राइज तुम लिखना वा एक्सक्लेम्ड विद सरप्राइज इस तरह करके जे तो इदा दिया चीज़ा लभदियाँ वा फिर लिखना एक्सक्लेम्ड विद जॉय ठीक है सरप्राइज कदों आना यह भी याद रख लियो उस तो बाद ब्रेवो हीयर योजना चीज़ा ब्रेवो हीयर ठीक है जे योजना चीज़ा तुहानू लभदियाँ वा तो फिर तुम लिखना अपरूवल फिर रूल याद रख लियो की आऊगा अपरूवल उस तो नैक्सट जेकर लभदा वा अलास अलास ठीक है कोई बड़ा दुखी आ वह बोलता पाया अलास योजी चीज़ लभदी आ तो उदो तुम ग्रीफ भी लिख सकते सौरो भी लिख सकते सौरो दुख ली आ ग्रीफ भी लिख सकते तो सौरो भी लिख सकते उस तो बाद हुश लू योजना चीज़ा तो अटेंशन हार्क हार्क हुश ते लू एहो जे कुछ आते ते केड़ा वर्ड वरतांगे अटेंशन ठीक है एक तो याद रख लियो एक रूल होर याद रखना तुही एक्सक्लामेटरी सेंटेंस नू कादे विच बदल देना जे अजर्टी फॉर्म दे विच फुल स्टॉप आ जाना बाद दे विच अजर्टी फॉर्म दे विच बदलना एहो जिहा साइन हट के किहो जिहा साइन आ जाना फुल स्टॉप दा बस इन्ने रूल दिमाग च रखो कोई औखे नहीं है गे पहली गल व आ चीज़ा एक्सक्लेम्ड आना ही आना ठीक है ना एक्सक्लेम्ड विद जॉय आऊगा सरप्राइज आऊ अपरूवल आऊ सोरो आऊ अटेंशन आऊगा ये रूल लिखो आप थोड़िया बहुत एग्जाम्पल करके इनू फिनिश करिए रूल होर भी लिख लो दो भी साढ़े काम आ जाएंगे जिस तरह लिखा हो ना गुड मॉर्निंग गुड मॉर्निंग गुड ईवनिंग गुड नाइट एहो जी चीज़ा तो आप केड़ी चीज़ वरतनी जे विश्ट ठीक है उत्थे आपां केड़ा वर्ड वरतांगे विश्ड फोर एग्जाम्पल्स देखो तो अपना नरेशन वाला पार्ट पूरा खत्म हो गया कोई टाइप नहीं रही आपां सारियां टाइप्स कर लिया वा नरेशन पूरी कंप्लीट हो जानी सिर्फ आ देख लो चार एग्जाम्पल्स एक्सक्लामेटरी दियां तुहानू हुणे मैं रूल दे विच लिखाया जिथे लिखिया होगा हुरे हुरे ते खुशी जाहिर हुंदी पई ठीक है ना
ਜਿੱਦਾਂ ਹੁਰੇ ਕੋਈ ਬੋਲਦਾ ਵਾ ਇਹਦਾ ਮਤਲਬ ਉਹ ਕੀ ਐਕਸਪ੍ਰੈਸ ਕਰਦਾ ਪਿਆ ਆਪਣੀ ਖੁਸ਼ੀ ਨੂੰ। ਕੀ ਲਿਖਾਂਗੇ ਆਪਾਂ? ਦਾ ਪਲੇਅਰਸ ਵਰਬ ਦੀ ਜਗ੍ਹਾ 'ਤੇ, ਸੈੱਡ ਦੀ ਜਗ੍ਹਾ 'ਤੇ ਕੀ ਆਉਣਾ? ਐਕਸਕਲੇਮਡ। ਹੁਣੇ ਆਪਾਂ ਰੂਲ ਦੇ ਵਿੱਚ ਲਿਖਿਆ ਐਕਸਕਲੇਮਡ ਵਿਦ। ਹੁਣ ਉਹ ਖੁਸ਼ੀ ਜ਼ਾਹਿਰ ਕਰਦੇ ਪਏ, ਦੁੱਖ ਜ਼ਾਹਿਰ ਕਰਦੇ ਪਏ, ਹੈਰਾਨਗੀ ਜ਼ਾਹਿਰ ਕਰਦੇ ਪਏ, ਕੀ ਕਰਦੇ ਪਏ ਨੇ? ਉਹ ਖੁਸ਼ੀ ਜ਼ਾਹਿਰ ਕਰਦੇ ਪਏ। ਆਪਾਂ ਕਵਾਂਗੇ ਵਿਦ ਜੋਏ। ਫਿਰ ਕੌਮੇ ਹਟਾ ਕੇ ਕੀ ਆ ਜਾਣਾ? ਦੈਟ। ਬਾਕੀ ਰੂਲ ਉਹੋ ਹੀ ਆ। ਵੀ ਨੇ ਕਿਸ 'ਚ ਬਦਲ ਜਾਣਾ? ਦੇ 'ਚ। ਦੇ ਹੈਸ ਹੈਵ ਕਿਸ 'ਚ ਬਦਲ ਜਾਂਦਾ? ਹੈਡ ਵਿੱਚ। ਇਹ ਰੂਲ ਯਾਦ ਰੱਖ ਲਓ। ਪ੍ਰੈਜੈਂਟ ਇਹ ਹੈਗਾ ਹੀ ਪਰਫੈਕਟ, ਇਹ ਕਿਸ 'ਚ ਬਦਲ ਗਿਆ? ਪਾਸਟ ਪਰਫੈਕਟ ਵਿੱਚ। ਹੈਸ ਹੈਵ ਹੈਡ 'ਚ ਬਦਲ ਗਿਆ। ਬਾਕੀ ਉਹ ਚੀਜ਼ਾਂ, ਵਨ ਦਾ ਮੈਚ ਠੀਕ ਹੈ, ਇੱਥੇ ਹੋ ਹੀ ਜਾਣਾ ਕਵਰ। ਵਨ ਦਾ ਮੈਚ, ਫੁੱਲ ਸਟੋਪ ਆ ਜਾਣਾ। ਹੁਣ ਇਹ ਸੈਂਟੈਂਸ ਦੇ ਵਿੱਚ ਕਿਤੇ ਵੀ ਆਹ ਸਾਈਨ ਨਹੀਂ ਆਉਣਾ, ਆਹ ਸਾਈਨ ਐਕਸਕਲਾਮੇਟਰੀ ਦਾ ਨਹੀਂ ਆਉਣਾ। ਇਹ ਸੈਂਟੈਂਸ ਬਣ ਗਿਆ ਅਸਰਟਿਵ, ਠੀਕ ਹੈ। ਲਾਸਟ 'ਤੇ ਫੁੱਲ ਸਟੋਪ ਲਾ ਦੇਣਾ, ਹੋ ਜਾਂਦਾ ਕਲੀਅਰ? ਉਸ ਤੋਂ ਅੱਗੇ ਦੇਖਿਓ, ਇੱਥੇ ਕੀ ਲਿਖਿਆ? ਅਲਾਸ। ਕੋਈ ਪਰਮਾਤਮਾ ਨੂੰ ਯਾਦ ਕਰਦਾ ਪਿਆ, ਦੁੱਖ ਦੇ ਵਿੱਚ ਆ। ਇੱਥੇ ਕੀ ਆਉਣਾ? ਸ਼ੀ ਸੈੱਡ। ਸੈੱਡ ਨਹੀਂ ਆਉਣਾ, ਸੈੱਡ ਦੀ ਜਗ੍ਹਾ 'ਤੇ ਕੀ ਆਉਣਾ? ਐਕਸਕਲੇਮਡ। ਐਕਸਕਲੇਮਡ ਵਿਦ। ਹੁਣ ਇੱਥੇ ਖੁਸ਼ੀ ਆ, ਦੁੱਖ ਆ, ਹੈਰਾਨਗੀ ਆ ਕਿ ਕੋਈ ਦੁਆ ਕੀਤੀ ਜਾਣ ਦੀ, ਦੁੱਖ ਆ ਨਾ, ਦੁੱਖ ਆ। ਅਤੇ ਇੱਥੇ ਕੀ ਆਉਣਾ? ਸੌਰੋ। ਸੌਰੋ ਆ ਸਕਦਾ, ਗਰੀਫ ਆ ਸਕਦਾ, ਪੇਨ ਆ ਸਕਦਾ। ਸ਼ੀ ਐਕਸਕਲੇਮਡ ਵਿਦ ਸੌਰੋ। ਕੌਮੇ ਹਟਾ ਕੇ ਕੀ ਆਉਣਾ? ਦੈਟ। ਬਾਕੀ ਸਾਰਾ ਕੁਝ ਉਸੇ ਤਰ੍ਹਾਂ। ਆਈ ਕਿਹੜਾ ਪਰਸਨ ਆ? ਫਸਟ ਪਰਸਨ। ਫਸਟ ਪਰਸਨ ਕਿਹਦੇ ਨਾਲ ਚੇਂਜ ਹੁੰਦਾ? ਸਬਜੈਕਟ ਨਾਲ। ਅਤੇ ਸ਼ੀ ਦਾ ਸ਼ੀ ਆਜੂਗਾ, ਦੈਟ ਸ਼ੀ। ਆਈ ਵੀ ਨਾ ਆਪਾਂ ਵੈਸੇ ਰੂਲ ਮੰਨ ਕੇ ਚੱਲਦੇ, ਸ਼ੈਲ ਲੱਗਦਾ, ਬਾਕੀ ਸਾਰਿਆਂ ਨਾਲ ਵਿਲ ਲੱਗਦਾ। ਫਿਰ ਇੱਥੇ ਸ਼ੈਲ ਨਹੀਂ ਆਉਣਾ, ਇੱਥੇ ਵਿਲ ਆਉਣਾ। ਪਰ ਵਿਲ ਕਿਹੜਾ ਆਉਣਾ? ਵਿਲ ਦੀ ਪਾਸਟ ਫੋਰਮ ਵੁੱਡ। ਇੱਥੇ ਆਊਗਾ ਸ਼ੀ ਵੁੱਡ, ਸ਼ੀ ਵੁੱਡ। ਬਾਕੀ ਸਾਰਾ ਸੇਮ, ਕੋਈ ਹੋਰ ਬਦਲਣ ਵਾਲਾ ਹੈ ਹੀ ਨਹੀਂ। ਨੈਵਰ ਬੀ ਏਬਲ ਟੂ ਸੀ ਹਿਮ ਅਗੇਨ। ਹਿਮ ਥਰਡ ਪਰਸਨ ਆ ਨਾ, ਇਹਨੇ ਚੇਂਜ ਨਹੀਂ ਆਉਣਾ, ਠੀਕ ਹੈ। ਨੈਵਰ ਬੀ ਸੀ ਹਿਮ ਅਗੇਨ। ਉਸ ਤੋਂ ਬਾਅਦ ਅੱਗੇ ਆ ਗਿਆ, ਇਹਨੂੰ ਹੁਣ ਆਪਾਂ ਦੂਜੇ, ਆ ਮੈਂ ਸਿੱਧ ਇਹ ਲਿਖੀ ਜੇ ਇਨਡਾਇਰੈਕਟ। ਇਨਡਾਇਰੈਕਟ ਇੱਕ ਸੈਂਟੈਂਸ ਥੋੜ੍ਹਾ ਕੁ ਬਦਲਿਆ ਵਾ, ਇਹਦੇ ਤੋਂ ਆਪਾਂ ਡਾਇਰੈਕਟ ਬਣਾ ਕੇ ਵੇਖੀਏ। ਹਾਂ, ਮੈਂ ਤਾਂ ਆਂਸਰ ਲਿਖਤਾ ਵਾ, ਇਹਦਾ ਕੁਐਸਚਨ ਜਿਹਾ ਬਣਾ ਕੇ ਵੇਖੀਏ ਕੀ ਆਊਗਾ। ਦਾ ਚਿਲਡਰਨ ਫਿਰ ਕੌਮੇ, ਇਨਵਰਟਿਡ ਕੌਮੇ ਸਟਾਰਟ। ਦਾ ਚਿਲਡਰਨ, ਅੱਗੇ ਕੀ ਆ ਜਾਣਾ? ਗ੍ਰੈਂਡਪਾ ਸ਼ੁੱਡ ਲਿਵ ਲੌਂਗ। ਦੇਅਰ ਗ੍ਰੈਂਡਪਾ ਲਿਖਿਆ ਨਾ ਆਪਾਂ ਇਹਦੇ ਵਿੱਚ ਇਨਡਾਇਰੈਕਟ ਵਿੱਚ, ਅਤੇ ਕੀ ਆਜੂਗਾ? ਇੱਥੇ ਆ ਜਾਣਾ ਲੌਂਗ ਲਿਵ ਅਵਰ ਗ੍ਰੈਂਡਪਾ। ਦੇਅਰ ਦਾ ਅਵਰ ਬਣ ਜਾਣਾ, ਲੌਂਗ ਲਿਵ ਅਵਰ ਗ੍ਰੈਂਡਪਾ, ਠੀਕ ਹੈ। ਆ ਮੈਂ ਇਹਦਾ ਕੁਐਸਚਨ ਬਣਾ ਤਾ ਜੇ, ਲੰਬੀ ਉਮਰ ਮੰਗੀ ਆ ਪਰਮਾਤਮਾ ਕੋਲੋਂ ਗ੍ਰੈਂਡਫਾਦਰ ਦੀ, ਗ੍ਰੈਂਡਪਾ ਦੀ, ਠੀਕ ਹੈ। ਅਤੇ ਫਿਰ ਇੱਥੇ ਵਿਸ਼ਟੀ ਆਉਣਾ ਸੀ ਨਾ, ਦੁਆ ਮੰਗਣਾ। ਆ ਜੋ ਅਨਸਰ ਲਿਖਿਆ ਸੀ ਉਹਨੂੰ ਆਪਾਂ ਕੁਐਸਚਨ 'ਚ ਬਦਲਿਆ ਵਾ। ਲੌਂਗ ਲਿਵ ਲੌਂਗ ਜਿਹੜਾ ਨਾ, ਇਹਨੂੰ ਮੈਂ ਇੱਦਾਂ ਲਿਖਤਾ, ਲੌਂਗ ਲਿਵ। ਦੇਅਰ ਦਾ ਮੈਂ ਅਵਰ ਬਣਾ ਤਾ ਗ੍ਰੈਂਡਪਾ, ਉਸੇ ਤਰ੍ਹਾਂ। ਅਤੇ ਵਿਸ਼ਟ ਕਿਉਂ ਆਇਆ? ਕਿਉਂਕਿ ਇੱਥੇ ਦੁਆ ਮੰਗੀ ਗਈ। ਅਤੇ ਆਹ ਬੜੇ ਇੰਪੋਰਟੈਂਟ ਹੁੰਦੇ ਜੇ, ਜਿੱਦਾਂ ਇਹਨਾਂ 'ਚ ਲਿਖਿਆ ਹੁੰਦਾ ਵਾਟ ਆ ਲਵਲੀ ਸੀਨ, ਵਾਟ ਆ ਬਿਊਟੀਫੁੱਲ ਫਲਾਵਰ, ਵਾਟ ਆ ਚਾਰਮਿੰਗ ਸੀਨ, ਇੱਦਾਂ ਦੀਆਂ ਚੀਜ਼ਾਂ ਹੁੰਦੀਆਂ। ਵਟ, ਮੈਂ ਤੁਹਾਨੂੰ ਵਟ ਵਾਲਾ ਰੂਲ ਵੀ ਦੱਸਿਆ। ਵੇਖੋ ਰੂਲ ਦੇ ਵਿੱਚ ਵਟ ਨੂੰ ਕਿਸ 'ਚ ਬਦਲਣਾ ਹੁੰਦਾ, ਕਿਸ 'ਚ ਬਦਲਣਾ ਹੁੰਦਾ? ਸਰਪ੍ਰਾਈਜ਼। ਇੱਥੇ ਕੀ ਆਊਗਾ? ਸ਼ੀ ਸਰਪ੍ਰਾਈਜ਼, ਜਾਂ ਐਕਸਕਲੇਮਡ ਵਿਦ ਸਰਪ੍ਰਾਈਜ਼ ਵੀ ਕਹਿ ਸਕਦੇ ਹਾਂ, ਜਾਂ ਸ਼ੀ ਸਰਪ੍ਰਾਈਜ਼ਡ ਦੈਟ
एक सुंदर दृश्य ये इट आऊगा दैट इट वॉज अ लवली सीन, इट वॉज अ लवली सीन। जे लिखा होंगे वट अ ब्यूटीफुल फ्लावर दैट इट वॉज अ ब्यूटीफुल फ्लावर। ठीक है, नोट कर लो, ये अपनी खत्म हुई नरेशन।